ਕੀ ਹਾਲ ਚਾਲ ਆ। ਇੱਕ ਸੈਮਸੰਗ ਦੀ ਛੋਟੀ ਜਿਹੀ ਅਪਡੇਸ਼ਨ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਇਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਪਲੀਜ਼ ਵੀਡੀਓ ਨੂੰ ਲਾਈਕ ਕਮੈਂਟ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸ ਵੀਡੀਓ ਵਿੱਚ ਤੁਹਾਨੂੰ ਦੱਸੂਗਾ ਜੋ ਸੈਮਸੰਗ ਮੈਂਬਰ ਦੇ ਐਪ ਬਾਰੇ। ਅਸੀਂ ਉਹਦੇ ਉੱਤੇ ਕਿੱਦਾਂ ਚੈੱਕ ਕਰ ਸਕਦੇ ਹਾਂ ਜੋ ਸੈਮਸੰਗ ਦਾ ਨਵਾਂ ਅਪਡੇਟ ਆ ਰਿਹਾ ਆ ਕਿ ਕਦੋਂ ਸਾਡੇ ਮੋਬਾਈਲ ਦਾ ਐਂਡਰਾਇਡ 12 ਆਊਗਾ ਅਪਡੇਸ਼ਨ, ਅਤੇ ਕਿਹੜੇ ਮਾਡਲ ਉਹਦੇ ਵਿੱਚ ਐਲੀਜੀਬਲ ਹੈਗੇ ਆ। ਅਤੇ ਚਲੋ ਵੀਡੀਓ ਸ਼ੁਰੂ ਕਰ ਲੈਂਦੇ। ਇਹ ਲਈ ਸੈਮਸੰਗ ਮੈਂਬਰ ਐਪ ਡਾਊਨਲੋਡ ਕਰ ਲਓ ਤੁਸੀਂ। ਅੱਬਲ ਦਾ ਪਹਿਲੇ ਤੁਹਾਡੇ ਮੋਬਾਈਲ ਵਿੱਚ ਡਾਊਨਲੋਡ ਹੋਊਗਾ ਆਲਰੇਡੀ, ਅਤੇ ਜੇ ਨਹੀਂ ਡਾਊਨਲੋਡ ਤਾਂ ਤੁਸੀਂ ਪਲੇ ਸਟੋਰ ਦੇ ਉੱਤੇ ਇਹਨੂੰ ਡਾਊਨਲੋਡ ਕਰ ਸਕਦੇ ਹਾਂ। ਜਿੱਦਾਂ ਕਿ ਇੱਥੇ ਮੇਰੇ ਕੋਲ ਪਿਆ ਸੈਮਸੰਗ ਮੈਂਬਰ ਐਪ, ਮੈਂ ਇਹਨੂੰ ਖੋਲ੍ਹਦਾ। ਇਹਨੂੰ ਓਪਨ ਕਰਨ ਤੋਂ ਬਾਅਦ ਤੁਸੀਂ ਆ ਉੱਪਰ ਸਰਚ ਦੇ ਨਾਲ ਨੋਟੀਫਿਕੇਸ਼ਨ ਦਾ ਆਈਕਨ ਇੱਕ ਦੇਖ ਸਕਦੇ ਆ। ਇਹਦੇ 'ਤੇ ਕਲਿੱਕ ਕਰ ਲਓ। ਕਲਿੱਕ ਕਰਨ ਬਾਅਦ ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ ਨੋਟਿਸ ਆਇਆ ਹੋਇਆ One UI 4 ਐਂਡਰਾਇਡ ਦਾ ਜੋ 12 ਦਾ। ਅਤੇ ਇਹਦੇ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ ਕਿਹੜੇ ਮਾਡਲ ਆ ਜਿਹਨਾਂ ਵਿੱਚ ਐਂਡਰਾਇਡ 12 ਆਊਗਾ, ਅਤੇ ਕਦੋਂ ਕਿਹੜੇ ਮਹੀਨੇ ਅਪਡੇਸ਼ਨ ਆਊਗੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਇਹਦੇ ਵਿੱਚ ਸਾਰੇ ਮਾਡਲ ਆ ਇੱਥੇ ਸਾਨੂੰ ਦਿਸ ਜਾਣਗੇ। ਜਿਹੜੇ ਟੌਪ ਮਾਡਲ ਹੈ ਇਸ ਟਾਈਮ ਆਏ ਹੋਏ ਸੈਮਸੰਗ ਦੇ, ਉਹਨਾਂ ਦੇ ਵਿੱਚ ਸਾਰਿਆਂ 'ਚ ਅਪਡੇਸ਼ਨ ਆਊਗਾ ਅਤੇ ਕਿਹੜੇ ਮਹੀਨੇ ਆਊਗਾ ਉਹ ਸਾਰੀ ਇਹਦੇ ਵਿੱਚ ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ। ਜਿੱਦਾਂ ਕਿ ਮੇਰਾ ਮਾਡਲ ਹੈਗਾ S20 FE, ਇਹਦਾ ਜਨਵਰੀ ਦੇ ਲਾਸਟ ਤੱਕ ਸ਼ਾਇਦ ਅਪਡੇਸ਼ਨ ਇਹਦਾ ਆ ਜਾਵੇ। ਅਤੇ ਜਿੱਦਾਂ ਹੀ ਅਪਡੇਟ ਆਊਗਾ ਤੁਹਾਨੂੰ ਮੈਂ ਇਹਦੇ ਉੱਤੇ ਇੱਕ ਪੂਰੀ ਡਿਟੇਲ ਵੀਡੀਓ ਬਣਾ ਕੇ ਸੈਂਡ ਕਰੂੰਗਾ। ਆਈ ਹੋਪ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਪਲੀਜ਼ ਵੀਡੀਓ ਨੂੰ ਲਾਈਕ ਕਮੈਂਟ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਤੁਹਾਡਾ ਸਾਰਿਆਂ ਦਾ ਪੂਰੀ ਵੀਡੀਓ ਦੇਖਣ ਲਈ।